ਤੇਰਾ ਸਾਧ ਨੂੰ ਪੈਰੋਲ ਦੇ ਦਿੱਤੀ ਗਈ ਹੈ। 21 ਦਿਨ ਦੇ ਲਈ ਇਹ ਪੈਰੋਲ ਮਿਲੀ ਹੈ ਉਸ ਨੂੰ ਤੇ ਚੋਣਾਂ ਬੇਹੱਦ ਨਜ਼ਦੀਕ ਹਨ। ਅਜਿਹੇ ਵਿੱਚ ਜੋ ਡੇਰਾ ਸਾਧ ਹੈ ਮਾਲਵੇ ਇਲਾਕੇ ਦੇ ਵਿੱਚ ਕਾਫੀ ਉਸ ਦਾ ਪ੍ਰਭਾਵ ਦੇਖਿਆ ਜਾ ਰਿਹਾ ਹੈ। ਕੀ ਕਹੋਗੇ ਇਸ ਮਾਮਲੇ ਦੇ ਵਿੱਚ? हां जी, वाहेगुरु जी का खालसा, वाहेगुरु जी की फतेह। जी बेनती है कि एक तो यह चीज बड़ी स्पष्ट है, हुण तां खास करके ये चीजा वेख के स्पष्ट हो जाती है कि डेरे जिहड़े ने इदां दे सरसे वाले वर्गे बलात्कारियां दे खुद ही जिहड़ियां सरकारां ने वह बनाउंदियां ने, इन्हां नूं हवा दिंदियां ने, इन्हां नूं पैदा करदियां ने, अपना वोट तंत्र वड्डा करदियां ने। फिर जदों इह इन्हां दीआं लोड़ां मुताबक, इन्हां दे आस मुताबक नहीं चलदे, फिर इन्हों डराने वास्ते ला लो तुसी, अपने प्रैशर हेठ करने वास्ते इन्हों जेलों सुटा जाता वा। फिर जो लोड़ पैंदी आ अपने मुफादा के वास्ते दोबारा जो भी जी करता उन्होंने कढ लिया जाता वा। वेखो कितनी हैरानगी वाली गल आ कि इन्ने वड्डे जुर्म साबित होए हो, सजावं हुई होन इनिया, तो उस तो बाद अज इन्नी जल्दी इन्हों लोगों को परोला मिलने लग पैण। दूजे पास साडे बंदी सिंह ने जिन्हां दीआं सजावं पूरियां हो चुकियां ने, जिन्हां नूं दोहरी दोहरी उम्र कैद जिहड़ी उह भुगत चुके ते ਪਰੋਲਾਂ ਨਹੀਂ ਅਜੇ ਤੱਕ ਕਿਸੇ ਨੂੰ ਸਾਡੇ ਬੰਦੀ ਸਿੰਘ ਨੂੰ ਚੰਗੀ ਤਰ੍ਹਾਂ ਮਿਲ ਸਕਦੀਆਂ। ਜੇ ਪਰੋਲਾਂ ਮਿਲ ਵੀ ਰਹੀਆਂ ਨੇ ਤਾਂ ਸਾਨੂੰ ਬੜੇ ਸੰਘਰਸ਼ ਕਰਨੇ ਪਏ ਨੇ ਉਹਦੇ ਵਾਸਤੇ, ਭਾਵੇਂ ਉਹ ਭਾਈ ਗੁਰਬਖਸ਼ ਸਿੰਘ ਜੀ ਹੋਣ, ਭਾਵੇਂ ਬਾਬਾ ਸੂਰਤਾ ਸਿੰਘ ਜੀ ਹੋਣ, ਜਾਂ ਹੁਣ ਵੀ ਕੌਮ ਜਿਹੜੀ ਆ ਉਹ ਸੰਘਰਸ਼ ਕਰ ਰਹੀ ਆ। ਸੋ ਇਹੋ ਜਿਹੇ ਬਲਾਤਕਾਰੀ ਸਾਧ ਨੂੰ ਇਸ ਤਰੀਕੇ ਦੇ ਨਾਲ ਪਰੋਲ ਦੇਣੀ ਜਿਹੜੀ ਆ ਉਹ ਬੜਾ ਸਪਸ਼ਟ ਆ ਕਿ ਜਿਹੜੀ ਇਲੈਕਸ਼ਨ ਆ ਉਹ ਨੇੜੇ ਆ ਰਹੀ ਆ, ਤੇ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਵੱਲੋਂ ਕੋਈ ਦੋ ਰਾਵਾਂ ਨਹੀਂ ਹੈਗੀਆਂ ਵੀ ਇਹਦੇ ਨਾਲ ਜਿਹੜੀ ਉਹ ਸਾਂਠ ਗਾਂਠ ਕਰਕੇ ਤੇ ਵੋਟਾਂ ਲੈਣ ਵਾਸਤੇ ਜਿਹੜਾ ਉਹ ਕੀਤਾ ਜਾਊਗਾ। ਹੁਣ ਇਹਦੀਆਂ ਵੋਟਾਂ ਦਾ ਫਾਇਦਾ ਕਿਹਨੂੰ ਹੁੰਦਾ ਵਾ, ਇਹ ਤੇ ਫਿਰ ਬੜਾ ਸਪਸ਼ਟ ਹੀ ਆ ਨਾ, ਕਿਉਂਕਿ ਸੈਂਟਰ ਸਰਕਾਰ ਦੇ ਪ੍ਰੈਸ਼ਰ ਹੇਠ ਹੀ ਆ। ਜੀ, ਪੰਜਾਬ ਕਾਂਗਰਸ ਵੱਲੋਂ ਸਿੱਧੇ ਸਿੱਧੇ ਇੱਥੇ ਬੀਜੇਪੀ ਨੂੰ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਵੱਲੋਂ ਸਿਆਸੀ ਲਾਹਾ ਲੈਣ ਦੇ ਲਈ ਇਹ ਪੈਰੋਲ ਦਿੱਤੀ ਗਈ ਹੈ। ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਸੀ ਤੇ ਜਿੱਥੇ ਬੀਜੇਪੀ ਦਾ ਇਸ ਸਮੇਂ ਰਾਜ ਹੋ ਰਿਹਾ ਹੈ। ਕੀ ਕਹੋਗੇ ਇਸ ਬਾਰੇ ਕਿ ਜਿਸ ਤਰੀਕੇ ਦਾ ਕਾਂਗਰਸ ਦਾ ਰਿਐਕਸ਼ਨ ਆਇਆ ਹੈ? ਭੈਣ ਜੀ, ਬੇਨਤੀ ਇਹ ਆ ਕਿ ਭਾਵੇਂ ਉਹ ਕਾਂਗਰਸ ਆ, ਭਾਵੇਂ ਬੀਜੇਪੀ, ਭਾਵੇਂ ਅਕਾਲੀ ਦਲ ਆ, ਭਾਵੇਂ ਕੋਈ ਵੀ ਰਵਾਇਤੀ ਪਾਰਟੀਆਂ ਨੇ ਜਾਂ ਉਹ ਆਮ ਆਦਮੀ ਪਾਰਟੀ ਆ, ਇਹ ਸਾਰੇ ਇਹਨਾਂ ਡੇਰਿਆਂ 'ਚ ਜਾ ਕੇ ਨੱਕ ਰਗੜਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਨਾ ਹੈਗਾ। ਲਾਸਟ ਲੰਘੇ ਦਿਨਾਂ ਤੁਸੀਂ ਦੇਖਿਆ ਹੀ ਆ ਵੀ ਕਿਸ ਤਰੀਕੇ ਨਾਲ ਇਹਨਾਂ ਡੇਰਿਆਂ ਦੇ ਉੱਤੇ ਜਾ ਕਰਕੇ ਤੇ ਨਸ਼ੇੜੀਆਂ ਦੇ ਡੇਰਿਆਂ ਦੇ ਉੱਤੇ ਜਾ ਕਰਕੇ ਤੇ ਨੱਕ ਰਗੜਦੇ ਫਿਰਦੇ ਨੇ, ਵੋਟਾਂ ਮੰਗਦੇ ਫਿਰਦੇ ਨੇ। ਸੋ ਕੋਈ ਵੀ ਸਿਆਸੀ ਪਾਰਟੀ ਆ ਭੈਣ, ਕੋਈ ਵੀ ਸਿਆਸੀ ਪਾਰਟੀ ਹੋਵੇ, ਉਹ ਇਹਨਾਂ ਡੇਰਿਆਂ 'ਚ ਜਾ ਕੇ ਵੋਟਾਂ ਮੰਗਦੇ ਨੇ, ਨੱਕ ਰਗੜਦੇ ਨੇ, ਕੋਈ ਵੀ ਦੁੱਧ ਧੋਤਾ ਨਹੀਂ ਹੈਗਾ। ਇੱਕ ਦੂਜੇ ਉੱਤੇ ਇਲਜ਼ਾਮ ਜੇ ਲਾਈ ਜਾਂਦੇ ਨੇ ਤੇ ਉਹ ਗੱਲ ਵੱਖਰੀ ਆ। ਹਾਂ, ਬਾਕੀ ਇਹ ਚੀਜ਼ ਤਾਂ ਹੈ ਵੀ ਹੁਣ ਇਸ ਵੇਲੇ ਕਿਹਨੂੰ ਫਾਇਦਾ ਵਾ ਸਭ ਤੋਂ ਵੱਧ ਇਸ ਇਹਨੂੰ ਪਰੋਲ ਦੇਣ ਦਾ, ਇਹ ਤਾਂ ਚੀਜ਼ ਬੜੀ ਸਪਸ਼ਟ ਹੀ ਆ ਵੀ ਸੈਂਟਰ ਦੇ ਵਿੱਚ ਸਰਕਾਰ ਜਿਹੜੀ ਆ ਉਹਦੇ ਥਰੂ ਹੀ ਸਭ ਕੁਝ ਹੋਣਾ ਸੀਗਾ, ਇਹ ਵੀ ਸੱਚ ਆ ਵੀ ਉਹਨਾਂ ਦੇ ਹੁਕਮ ਤੋਂ ਬਿਨਾਂ ਤਾਂ ਪਤਾ ਨਹੀਂ ਹਿਲਦਾ ਹਨਾ। ਸੋ ਉਹਨਾਂ ਦੇ ਹੁਕਮ ਦੇ ਨਾਲ ਹੀ ਇਹਨੂੰ ਪਰੋਲ ਮਿਲੀ ਆ ਤੇ ਫਿਰ ਫਾਇਦਾ ਵੀ। ਜੀ ਬਿਲਕੁਲ ਜੀ, ਸਿੱਖ ਜਥੇਬੰਦੀਆਂ ਹਮੇਸ਼ਾ ਹੀ ਅੱਗੇ ਆਈਆਂ, ਬੰਦੀ ਸਿੰਘਾਂ ਦਾ ਮਾਮਲਾ ਹੋਵੇ ਜਾਂ ਫਿਰ ਬੇਅਦਬੀਆਂ ਦਾ ਮਾਮਲਾ ਹੋਵੇ। ਤੁਸੀਂ ਇਸ ਮਾਮਲੇ ਦੇ ਉੱਤੇ, ਕਿਉਂਕਿ ਅਸੀਂ ਵੀ ਨਿਖੇਧੀ ਕਰਦੇ ਹਾਂ ਉਸ ਇਨਸਾਨ ਨੂੰ ਅਜਿਹੇ ਸਮੇਂ ਵਿੱਚ ਪਰੋਲ ਦਿੱਤੀ ਹੈ, ਇਹਦਾ ਮਤਲਬ ਸਿੱਧੇ ਸਿੱਧੇ ਉਹ ਕਿੰਨਾ ਕੁ ਇੰਪੋਰਟੈਂਟ ਹੋਵੇਗਾ ਅਜਿਹੇ ਨਾਜ਼ੁਕ ਸਮੇਂ ਜਦੋਂ ਵੋਟਾਂ ਦਾ ਸਮਾਂ ਚੱਲ ਰਿਹਾ ਹੈ, ਤੇ ਕਿੰਨਾ ਕੁ ਇੰਪੋਰਟੈਂਟ ਹੁੰਦਾ ਰਾਜਨੀਤਿਕ ਲੋਕਾਂ ਦੇ ਲਈ ਅਜਿਹਾ ਲੋਕ, ਕਿਉਂਕਿ ਇੱਕ ਵੱਡਾ ਵੋਟ ਬੈਂਕ ਕਿਹਾ ਜਾ ਰਿਹਾ ਹੈ ਕਿ ਇਸੇ ਸਿਰਸਾ ਤੋਂ ਹੈਗਾ ਹੈ ਇਹਦੇ ਨਾਲ। ਸੋ ਅਜਿਹੇ ਵਿੱਚ ਤੁਸੀਂ ਆਪਣੇ ਪੱਧਰ ਤੇ ਕੋਈ ਕਾਰਵਾਈ ਕਰੋਗੇ ਜਾਂ ਇਸਦਾ ਕੋਈ ਵਿਰੋਧ ਕੀਤਾ ਜਾਵੇਗਾ? ਬਿਲਕੁਲ ਬਿਲਕੁਲ ਜੀ, ਠੋਕ ਕੇ ਵਿਰੋਧ ਕੀਤਾ ਜਾਊਗਾ ਜੀ, ਗਰਾਊਂਡ ਲੈਵਲ ਦੇ ਉੱਤੇ ਇਹਦਾ ਵਿਰੋਧ ਕੀਤਾ ਜਾਊਗਾ ਤੇ ਬਿਲਕੁਲ ਸਰਕਾਰ ਨੂੰ ਸਾਹਮਣੇ ਦਿੰਦੇ ਹਾਂ ਇਸ ਚੀਜ਼ ਦੀ ਅਸੀਂ ਕਿ ਅਜਿਹੇ ਲੋਕਾਂ ਨੂੰ ਤੁਸੀਂ ਨਾ ਬੜਾਵਾ ਦਿਓ। ਪਹਿਲਾਂ ਹੀ ਇਹਨਾਂ ਲੋਕਾਂ ਨੇ ਬਹੁਤ ਘਾਣ ਕੀਤਾ ਵਾ ਸਮਾਜ ਦੇ ਵਿੱਚ, ਬਹੁਤ ਨੁਕਸਾਨ ਕੀਤਾ ਵਾ, ਆਪਾਂ ਜਾਣਦੇ ਹਾਂ ਕਿਸ ਤਰੀਕੇ ਨਾਲ ਛੋਟੀਆਂ ਛੋਟੀਆਂ ਬੱਚਿਆਂ ਨੂੰ ਸ਼ਿਕਾਰ ਬਣਾਇਆ ਇਹਨਾਂ ਲੋਕਾਂ ਨੇ ਤੇ ਕਿੱਦਾਂ ਦੇ ਜ਼ੁਲਮ ਕੀਤੇ ਨੇ ਹਨਾ। ਕਤਲ ਤੱਕ ਇਹਨਾਂ ਦੇ ਜਿਵੇਂ ਉਹ ਪੱਤਰਕਾਰ ਦਾ ਆਪਾਂ ਜਾਣਦੇ ਹਾਂ ਕਤਲ ਸਾਹਮਣੇ ਆ ਗਿਆ, ਜਿਹੜੇ ਸਾਹਮਣੇ ਆ ਗਏ ਨੇ ਉਹ ਤਾਂ ਚੀਜ਼ਾਂ ਭੈਣ ਵੱਖਰੀਆਂ ਨੇ, ਜਿਹੜੇ ਇਹਨਾਂ ਦੇ ਪਾਪ ਸਾਹਮਣੇ ਹੀ ਨਹੀਂ ਆਏ, ਲੁਕੇ ਹੋਏ ਨੇ, ਉਹਨਾਂ ਦੀ ਗਿਣਤੀ ਉਹ ਕੋਈ ਨਹੀਂ ਹੈਗੀ। ਸੋ ਸਰਕਾਰਾਂ ਨੂੰ ਬਿਲਕੁਲ ਚੇਤਾਵਨੀ ਆ ਵੀ ਇਹੋ ਜਿਹੇ ਲੋਕਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਰਿਲੀਫਾਂ ਦੇ ਕੇ ਤੇ ਨਾ ਬੜਾਵਾ ਦਿਓ, ਸਗੋਂ ਸਰਕਾਰਾਂ ਨੂੰ ਤਾਂ ਚਾਹੀਦਾ ਵੀ ਇਹਨਾਂ ਚੀਜ਼ਾਂ ਨੂੰ ਜਿਹੜਾ ਉਹ ਰੋਕਿਆ ਜਾਵੇ, ਸਮਾਜ ਦੇ ਵਿੱਚ ਗੰਧਲਾਪਣ ਨਾ ਹੋਵੇ। ਪਰ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਸਰਕਾਰਾਂ ਹੀ ਪੈਦਾ ਕਰਦੀਆਂ ਨੇ ਇਹਨਾਂ ਲੋਕਾਂ ਨੂੰ ਆਪਣੇ ਹੱਥ ਚੁੱਕੇ ਬਣਾ ਕਰਕੇ, ਤੇ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਹੱਥ ਚੁੱਕਾ ਵਰਤਣ ਦੀ, ਫਿਰ ਉਹ ਉਹਨਾਂ ਹੱਥ ਚੁੱਕਿਆਂ ਨੂੰ ਵਰਤ ਲੈਂਦੇ ਨੇ ਜੀ। ਤੇਰਾ ਸਾਧ ਨੂੰ ਪੈਰੋਲ ਦੇ ਦਿੱਤੀ ਗਈ ਹੈ, 21 ਦਿਨ ਦੇ ਲਈ ਇਹ ਪੈਰੋਲ ਮਿਲੀ ਹੈ ਉਸ ਨੂੰ ਤੇ ਚੋਣਾਂ ਬੇਹੱਦ ਨਜ਼ਦੀਕ ਹਨ। ਅਜਿਹੇ ਵਿੱਚ ਜੋ ਡੇਰਾ ਸਾਧ ਹੈ ਮਾਲਵੇ ਇਲਾਕੇ ਦੇ ਵਿੱਚ ਕਾਫੀ ਉਸ ਦਾ ਪ੍ਰਭਾਵ ਦੇਖਿਆ ਜਾ ਰਿਹਾ ਹੈ। ਕੀ ਕਹੋਗੇ ਇਸ ਮਾਮਲੇ ਦੇ ਵਿੱਚ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਬੇਨਤੀ ਇਹ ਆ
ਵੀ ਇੱਕ ਤਾਂ ਇਹ ਚੀਜ਼ ਬੜੀ ਸਪਸ਼ਟ ਆ, ਹੁਣ ਤਾਂ ਖਾਸ ਕਰਕੇ ਇਹ ਚੀਜ਼ਾਂ ਵੇਖ ਕੇ ਸਪਸ਼ਟ ਹੋ ਜਾਂਦੀ ਆ ਵੀ ਡੇਰੇ ਜਿਹੜੇ ਨੇ ਇੱਦਾਂ ਦੇ ਸਰਸੇ ਵਾਲੇ ਵਰਗੇ ਬਲਾਤਕਾਰੀਆਂ ਦੇ, ਖੁਦ ਹੀ ਜਿਹੜੀਆਂ ਸਰਕਾਰਾਂ ਨੇ ਉਹ ਬਣਾਉਂਦੀਆਂ ਨੇ, ਇਹਨਾਂ ਨੂੰ ਹਵਾ ਦਿੰਦੀਆਂ ਨੇ, ਇਹਨਾਂ ਨੂੰ ਪੈਦਾ ਕਰਦੀਆਂ ਨੇ, ਆਪਣਾ ਵੋਟ ਤੰਤਰ ਵੱਡਾ ਕਰਦੀਆਂ ਨੇ, ਫਿਰ ਜਦੋਂ ਇਹ ਇਹਨਾਂ ਦੀਆਂ ਲੋੜਾਂ ਮੁਤਾਬਕ ਇਹਨਾਂ ਦੇ ਆਸ ਮੁਤਾਬਕ ਨਹੀਂ ਚੱਲਦੇ, ਫਿਰ ਇਹਨਾਂ ਨੂੰ ਡਰਾਉਣ ਵਾਸਤੇ ਲਾ ਲਓ ਤੁਸੀਂ ਆਪਣੇ ਪ੍ਰੈਸ਼ਰ ਹੇਠ ਕਰਨ ਵਾਸਤੇ ਇਹਨਾਂ ਨੂੰ ਜੇਲਾਂ 'ਚ ਜਾਂਦਾ ਵਾ, ਜਦੋਂ ਲੋੜ ਪੈਂਦੀ ਆ ਆਪਣੇ ਮੁਫਾਦਾਂ ਦੇ ਵਾਸਤੇ ਦੁਬਾਰਾ ਜਦੋਂ ਵੀ ਜੀ ਕਰਦਾ ਉਹਨਾਂ ਨੂੰ ਕੱਢ ਲਿਆ ਜਾਂਦਾ ਵਾ। ਵੇਖੋ ਕਿੰਨੀ ਹੈਰਾਨਗੀ ਵਾਲੀ ਗੱਲ ਆ ਵੀ ਇੰਨੇ ਵੱਡੇ ਜੁਰਮ ਸਾਬਤ ਹੋਏ ਹੋਣ, ਸਜਾਵਾਂ ਹੋਈਆਂ ਹੋਣ ਇੰਨੀਆਂ, ਤੇ ਉਸ ਤੋਂ ਬਾਅਦ ਅੱਜ ਇੰਨੀ ਜਲਦੀ ਇਹਨਾਂ ਲੋਕਾਂ ਨੂੰ ਪਰੋਲਾ ਮਿਲਣ ਲੱਗ ਪੈਣ। ਦੂਜੇ ਪਾਸੇ ਸਾਡੇ ਬੰਦੀ ਸਿੰਘ ਨੇ ਜਿਨ੍ਹਾਂ ਦੀਆਂ ਸਜਾਵਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਜਿਨ੍ਹਾਂ ਨੂੰ ਦੋਹਰੀ ਦੋਹਰੀ ਉਮਰ ਕੈਦ ਜਿਹੜੀ ਉਹ ਭੁਗਤ ਚੁੱਕੇ, ਤੇ ਪਰੋਲਾਂ ਨਹੀਂ ਅਜੇ ਤੱਕ ਕਿਸੇ ਨੂੰ ਸਾਡੇ ਬੰਦੀ ਸਿੰਘ ਨੂੰ ਚੰਗੀ ਤਰ੍ਹਾਂ ਮਿਲ ਸਕਦੀਆਂ। ਜੇ ਪਰੋਲਾਂ ਮਿਲ ਵੀ ਰਹੀਆਂ ਨੇ ਤਾਂ ਸਾਨੂੰ ਬੜੇ ਸੰਘਰਸ਼ ਕਰਨੇ ਪਏ ਨੇ ਉਹਦੇ ਵਾਸਤੇ, ਭਾਵੇਂ ਉਹ ਭਾਈ ਗੁਰਬਖਸ਼ ਸਿੰਘ ਜੀ ਹੋਣ, ਭਾਵੇਂ ਬਾਬਾ ਸੂਰਤਾ ਸਿੰਘ ਜੀ ਹੋਣ, ਜਾਂ ਹੁਣ ਵੀ ਕੌਮ ਜਿਹੜੀ ਆ ਉਹ ਸੰਘਰਸ਼ ਕਰ ਰਹੀ ਆ। ਸੋ ਇਹੋ ਜਿਹੇ ਬਲਾਤਕਾਰੀ ਸਾਧ ਨੂੰ ਇਸ ਤਰੀਕੇ ਦੇ ਨਾਲ ਪਰੋਲ ਦੇਣੀ ਜਿਹੜੀ ਆ ਉਹ ਬੜਾ ਸਪਸ਼ਟ ਆ ਕਿ ਜਿਹੜੀ ਇਲੈਕਸ਼ਨ ਆ ਉਹ ਨੇੜੇ ਆ ਰਹੀ ਆ, ਤੇ ਜਿਹੜੀ ਸੈਂਟਰ ਦੀ ਸਰਕਾਰ ਆ ਉਹਦੇ ਵੱਲੋਂ ਕੋਈ ਦੋ ਰਾਵਾਂ ਨਹੀਂ ਹੈਗੀਆਂ ਵੀ ਇਹਦੇ ਨਾਲ ਜਿਹੜੀ ਉਹ ਸਾਂਠ ਗਾਂਠ ਕਰਕੇ ਤੇ ਵੋਟਾਂ ਲੈਣ ਵਾਸਤੇ ਜਿਹੜਾ ਉਹ ਕੀਤਾ ਜਾਊਗਾ। ਹੁਣ ਇਹਦੀਆਂ ਵੋਟਾਂ ਦਾ ਫਾਇਦਾ ਕਿਹਨੂੰ ਹੁੰਦਾ ਵਾ, ਇਹ ਤੇ ਫਿਰ ਬੜਾ ਸਪਸ਼ਟ ਹੀ ਆ ਨਾ, ਕਿਉਂਕਿ ਸੈਂਟਰ ਸਰਕਾਰ ਦੇ ਪ੍ਰੈਸ਼ਰ ਹੇਠ ਹੀ ਆ। ਜੀ, ਪੰਜਾਬ ਕਾਂਗਰਸ ਵੱਲੋਂ ਸਿੱਧੇ ਸਿੱਧੇ ਇੱਥੇ ਬੀਜੇਪੀ ਨੂੰ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਵੱਲੋਂ ਸਿਆਸੀ ਲਾਹਾ ਲੈਣ ਦੇ ਲਈ ਇਹ ਪੈਰੋਲ ਦਿੱਤੀ ਗਈ ਹੈ। ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਸੀ ਤੇ ਜਿੱਥੇ ਬੀਜੇਪੀ ਦਾ ਇਸ ਸਮੇਂ ਰਾਜ ਹੋ ਰਿਹਾ ਹੈ, ਕੀ ਕਹੋਗੇ ਇਸ ਬਾਰੇ ਕਿ ਜਿਸ ਤਰੀਕੇ ਦਾ ਕਾਂਗਰਸ ਦਾ ਰਿਐਕਸ਼ਨ ਆਇਆ? ਭੈਣ ਜੀ, ਬੇਨਤੀ ਇਹ ਆ ਕਿ ਭਾਵੇਂ ਉਹ ਕਾਂਗਰਸ ਆ, ਭਾਵੇਂ ਬੀਜੇਪੀ, ਭਾਵੇਂ ਅਕਾਲੀ ਦਲ ਆ, ਭਾਵੇਂ ਕੋਈ ਵੀ ਰਵਾਇਤੀ ਪਾਰਟੀਆਂ ਨੇ ਜਾਂ ਉਹ ਆਮ ਆਦਮੀ ਪਾਰਟੀ ਆ, ਇਹ ਸਾਰੇ ਇਹਨਾਂ ਡੇਰਿਆਂ ਤੇ ਜਾ ਕੇ ਨੱਕ ਰਗੜਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਨਾ ਹੈਗਾ। ਲਾਸਟ ਲੰਘੇ ਦਿਨਾਂ ਤੁਸੀਂ ਦੇਖਿਆ ਹੀ ਆ ਵੀ ਕਿਸ ਤਰੀਕੇ ਨਾਲ ਇਹਨਾਂ ਡੇਰਿਆਂ ਦੇ ਉੱਤੇ ਜਾ ਕਰਕੇ ਤੇ ਨਸ਼ੇੜੀਆਂ ਦੇ ਡੇਰਿਆਂ ਦੇ ਉੱਤੇ ਜਾ ਕਰਕੇ ਤੇ ਨੱਕ ਰਗੜਦੇ ਫਿਰਦੇ ਨੇ, ਵੋਟਾਂ ਮੰਗਦੇ ਫਿਰਦੇ ਨੇ। ਸੋ ਕੋਈ ਵੀ ਸਿਆਸੀ ਪਾਰਟੀ ਆ ਭੈਣ, ਕੋਈ ਵੀ ਸਿਆਸੀ ਪਾਰਟੀ ਹੋਵੇ, ਉਹ ਇਹਨਾਂ ਡੇਰਿਆਂ 'ਚ ਜਾ ਕੇ ਵੋਟਾਂ ਮੰਗਦੇ ਨੇ, ਨੱਕ ਰਗੜਦੇ ਨੇ, ਕੋਈ ਵੀ ਦੁੱਧ ਧੋਤਾ ਨਹੀਂ ਹੈਗਾ। ਇੱਕ ਦੂਜੇ ਉੱਤੇ ਇਲਜ਼ਾਮ ਜੇ ਲਾਈ ਜਾਂਦੇ ਨੇ ਤੇ ਉਹ ਗੱਲ ਵੱਖਰੀ ਆ। ਹਾਂ, ਬਾਕੀ ਇਹ ਚੀਜ਼ ਤਾਂ ਹੈ ਵੀ ਹੁਣ ਇਸ ਵੇਲੇ ਕਿਹਨੂੰ ਫਾਇਦਾ ਵਾ ਸਭ ਤੋਂ ਵੱਧ ਇਸ ਇਹਨੂੰ ਪਰੋਲ ਦੇਣ ਦਾ, ਇਹ ਤਾਂ ਚੀਜ਼ ਬੜੀ ਸਪਸ਼ਟ ਹੀ ਆ ਵੀ ਸੈਂਟਰ ਦੇ ਵਿੱਚ ਸਰਕਾਰ ਜਿਹੜੀ ਆ ਉਹਦੇ ਥਰੂ ਹੀ ਸਭ ਕੁਛ ਹੋਣਾ ਸੀਗਾ, ਇਹ ਵੀ ਸੱਚ ਆ ਵੀ ਉਹਨਾਂ ਦੇ ਹੁਕਮ ਤੋਂ ਬਿਨਾਂ ਤਾਂ ਪਤਾ ਨਹੀਂ ਹਿਲਦਾ, ਹਨਾ। ਸੋ ਉਹਨਾਂ ਦੇ ਹੁਕਮ ਦੇ ਨਾਲ ਹੀ ਇਹਨੂੰ ਪਰੋਲ ਮਿਲੀ ਆ ਤੇ ਫਿਰ ਫਾਇਦਾ ਵੀ। ਜੀ ਬਿਲਕੁਲ ਜੀ, ਸਿੱਖ ਜਥੇਬੰਦੀਆਂ ਹਮੇਸ਼ਾ ਹੀ ਅੱਗੇ ਆਈਆਂ, ਬੰਦੀ ਸਿੰਘਾਂ ਦਾ ਮਾਮਲਾ ਹੋਵੇ ਜਾਂ ਫਿਰ ਬੇਅਦਬੀਆਂ ਦਾ ਮਾਮਲਾ ਹੋਵੇ, ਤੁਸੀਂ ਇਸ ਮਾਮਲੇ ਦੇ ਉੱਤੇ, ਕਿਉਂਕਿ ਅਸੀਂ ਵੀ ਨਿਖੇਧੀ ਕਰਦੇ ਹਾਂ ਉਸ ਇਨਸਾਨ ਨੂੰ ਅਜਿਹੇ ਸਮੇਂ ਵਿੱਚ ਪਰੋਲ ਦਿੱਤੀ ਹੈ, ਇਹਦਾ ਮਤਲਬ ਸਿੱਧੇ ਸਿੱਧੇ ਉਹ ਕਿੰਨਾ ਕੁ ਇੰਪੋਰਟੈਂਟ ਹੋਵੇਗਾ ਅਜਿਹੇ ਨਾਜ਼ੁਕ ਸਮੇਂ ਜਦੋਂ ਵੋਟਾਂ ਦਾ ਸਮਾਂ ਚੱਲ ਰਿਹਾ ਹੈ, ਤੇ ਕਿੰਨਾ ਕੁ ਇੰਪੋਰਟੈਂਟ ਹੁੰਦਾ ਰਾਜਨੀਤਿਕ ਲੋਕਾਂ ਦੇ ਲਈ ਅਜਿਹਾ ਲੋਕ, ਕਿਉਂਕਿ ਇੱਕ ਵੱਡਾ ਵੋਟ ਬੈਂਕ ਕਿਹਾ ਜਾ ਰਿਹਾ ਹੈ ਕਿ ਇਸੇ ਸਿਰਸਾ ਤੋਂ ਹੈਗਾ ਹੈ ਇਹਦੇ ਨਾਲ। ਸੋ ਅਜਿਹੇ ਵਿੱਚ ਤੁਸੀਂ ਆਪਣੇ ਪੱਧਰ ਤੇ ਕੋਈ ਕਾਰਵਾਈ ਕਰੋਗੇ ਜਾਂ ਇਸਦਾ ਕੋਈ ਵਿਰੋਧ ਕੀਤਾ ਜਾਵੇਗਾ? ਬਿਲਕੁਲ ਬਿਲਕੁਲ ਜੀ, ਠੋਕ ਕੇ ਵਿਰੋਧ ਕੀਤਾ ਜਾਊਗਾ ਜੀ, ਗਰਾਊਂਡ ਲੈਵਲ ਦੇ ਉੱਤੇ ਇਹਦਾ ਵਿਰੋਧ ਕੀਤਾ ਜਾਊਗਾ, ਤੇ ਬਿਲਕੁਲ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਇਸ ਚੀਜ਼ ਦੀ ਅਸੀਂ ਕਿ ਅਜਿਹੇ ਲੋਕਾਂ ਨੂੰ ਤੁਸੀਂ ਨਾ ਬੜਾਵਾ ਦਿਓ। ਪਹਿਲਾਂ ਹੀ ਇਹਨਾਂ ਲੋਕਾਂ ਨੇ ਬਹੁਤ ਘਾਣ ਕੀਤਾ ਵਾ ਸਮਾਜ ਦੇ ਵਿੱਚ, ਬਹੁਤ ਨੁਕਸਾਨ ਕੀਤਾ ਵਾ, ਆਪਾਂ ਜਾਣਦੇ ਹਾਂ ਕਿਸ ਤਰੀਕੇ ਨਾਲ ਛੋਟੀਆਂ ਛੋਟੀਆਂ ਬੱਚੀਆਂ ਦਾ, ਬੱਚੀਆਂ ਨੂੰ ਸ਼ਿਕਾਰ ਬਣਾਇਆ ਇਹਨਾਂ ਲੋਕਾਂ ਨੇ, ਤੇ ਕਿੱਦਾਂ ਦੇ ਜ਼ੁਲਮ ਕੀਤੇ ਨੇ, ਹਨਾ, ਕਤਲ ਤੱਕ ਇਹਨਾਂ ਦੇ, ਜਿਵੇਂ ਉਹ ਪੱਤਰਕਾਰ ਦਾ ਆਪਾਂ ਜਾਣਦੇ ਹਾਂ ਕਤਲ ਸਾਹਮਣੇ ਆ ਗਿਆ, ਜਦੋਂ ਸਾਹਮਣੇ ਆ ਗਏ ਨੇ ਉਹ ਤਾਂ ਚੀਜ਼ਾਂ ਭੈਣ ਵੱਖਰੀਆਂ ਨੇ, ਜਿਹੜੇ ਇਹਨਾਂ ਦੇ ਪਾਪ ਸਾਹਮਣੇ ਹੀ ਨਹੀਂ ਆਏ, ਲੁਕੇ ਹੋਏ ਨੇ, ਉਹਨਾਂ ਦੀ ਤਾਂ ਗਿਣਤੀ ਉਹ ਕੋਈ ਨਹੀਂ ਹੈਗੀ। ਸੋ ਸਰਕਾਰਾਂ ਨੂੰ ਬਿਲਕੁਲ ਚੇਤਾਵਨੀ ਆ ਵੀ ਇਹੋ ਜਿਹੇ ਲੋਕਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਰਿਲੀਫਾਂ ਦੇ ਕੇ ਤੇ ਨਾ ਬੜਾਵਾ ਦਿਓ, ਸਗੋਂ ਸਰਕਾਰਾਂ ਨੂੰ ਤਾਂ ਚਾਹੀਦਾ ਵੀ ਇਹਨਾਂ ਚੀਜ਼ਾਂ ਨੂੰ ਜਿਹੜਾ ਉਹ ਰੋਕਿਆ ਜਾਵੇ, ਸਮਾਜ ਦੇ ਵਿੱਚ ਗੰਧਲਾਪਣ ਨਾ ਹੋਵੇ। ਪਰ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਸਰਕਾਰਾਂ ਹੀ ਪੈਦਾ ਕਰਦੀਆਂ ਨੇ ਇਹਨਾਂ ਲੋਕਾਂ ਨੂੰ ਆਪਣੇ ਹੱਥ ਚੁੱਕੇ ਬਣਾ ਕਰਕੇ, ਤੇ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਹੱਥ ਚੁੱਕਾ ਵਰਤਣ ਦੀ, ਫਿਰ ਉਹ ਉਹਨਾਂ ਹੱਥ ਚੁੱਕਿਆਂ ਨੂੰ ਵਰਤ ਲੈਂਦੇ ਨੇ ਜੀ।